हेलो एवरीवन, उम्मीद है कि तुसी सारे जने ठीक होंगे ते अपने एग्जाम दी जड़ी तैयारी है वो कर रहे होंगे। सो नोट्स दी जड़ी डिमांड सी जी उन्हों मैं पूरा कर दिता जी। हुण ये लास्ट होवेगा जी अपने नोट्स है जो कि मैं तुहानू लिंक प्रोवाइड करवा रही हाँ। इस तो इलावा भी जड़ियाँ होर वीडियोज़ मैं जरूर अपलोड करांगी, बट इस बार शायद पॉसिबल नहीं होणगीआं। सो तुहानू पता ही है जी, तुहाडे नोट्स मैं तुहानू प्रोवाइड करवा रहे हैं। सो ये पेड है जी। सो ये पैंडागोजी ऑफ पंजाबी दे मैं तुहानू नोट्स प्रोवाइड करवा रही हाँ जी। लिंक की जेकर मैं गल करा तो जी, लिंक जेड़ा जी वो डिस्क्रिप्शन दे विच मिल जूगा जी। ठीक है, लिंक इन डिस्क्रिप्शन, डिस्क्रिप्शन दे विच लिंक है जी। ठीक है, उत्थे जाना है तुसी। उत्थे जाण तो बाद तुसी अपना जेड़ा नेम फिल करना है, अपना सही नेम फिल करो, अपनी ईमेल आईडी फिल करो। ठीक है, ईमेल आईडी का ध्यान रखो, सही फिल करो। ठीक है, तो अपना जेड़ा मोबाइल नंबर तुसी फिल करना हुंदा है। तो उस तो बाद जेड़ी है ऑनलाइन जेड़ी पेमेंट तुसी करनी है, एक लिंक जो तुसी ऑनलाइन पेमेंट करते हो तुहानू नाल दी नाल डाउनलोड का मिल जाता है। जेकर तुसी उत्थों नहीं डाउनलोड करना चाहते या नहीं कर पा रहे हो तो तुहाडी ईमेल आईडी ते मेल जाऊगी, उतों तुसी जेड़ा उन्हों जेड़ा डाउनलोड कर सकोगे पीडीएफ नू। सो ये सीक्वेंस हुंदा जी, अपनी ईमेल आईडी सही फिल करिया करो क्योंकि बहुत ज़्यादा प्रॉब्लम आ जाती है जो तुहानू फिर नोट्स नहीं मिलते। मैं सिर्फ तुहाडी हैल्प करन दी कोशिश कर रही हाँ, जो मैं चार्जस रखे ने इन्ना को मेरा हक भी बनता है। ठीक है, मैं तुहानू दे रही हाँ नोट्स बना के। ठीक है, तुहाडे तक पहुँच रहे ने, बहुत दूर दूर तक नोट्स पहुँच गए ने, है ना। सो मैनू भी खुशी मिल रही है, मैं तुहाडी हैल्प कर पा रही हाँ, बट इन्ने को मेरे एक बनती भी है कि मेरे चार्जस इन्ने को तो मैं तुहाडे तो लवां। ठीक है, क्योंकि मेरी बहुत ज़्यादा जड़ी मेहनत है वो लग रही है। सो सैशन 2023-24 है जी, प्लेलिस्ट दे विच भी आपां इह लिंक जिहड़ा ऐड है वह कर देना जी। इदां ही लिखिया होवेगा सारा, तुहाडा यही होगा। सो नोट्स है जी पंजाबी मीडियम, बिल्कुल पैंडागोजी पंजाबी पंजाबी जी होगा। सो ये चेंज नहीं होया, चलो कोई गल नहीं। बी एड जनरल फर्स्ट समेस्टर का जी पैंडागोजी ऑफ पंजाबी सिलेबस सैशन 2023-24 पंजाब यूनिवर्सिटी चंडीगढ़, वॉच फ्री स्टडी वीडियोज क्लिक। ठीक है, इतने लिंक वगैरह दिते हुए ने। सो सिलेबस की गल कर लीए बी एड जनरल की, तुसी जिहड़ी पी डी एफ लैनी उहदे विच की कुछ तुहानू मिल रहा वा, वह सारा कुछ ही मैं तुहानू इस वीडियो दे विच दसांगी जी। ठीक है, बी एड जनरल फर्स्ट समेस्टर का P1.1 and P1.2 पेपर है जी पैंडागोजी ऑफ पंजाबी। इहदे विच इकाई 1 है जी भाषा परिभाषा आधार प्रकृति पंजाबी भाषा का निकास अते विकास। ठीक है, ये तुहानू जिहड़ा ए लौंग दे लई भी मिलेगा तो शॉर्ट दे लई भी मिलेगा। जिहड़ा लास्ट है ना जी आ वाला पंजाबी भाषा का निकास से विकास, ये शॉर्ट दे लई है, तो अगला है जो भाषा परिभाषा आधार ते प्रकृति, ये तुहानू शॉर्ट दे लई मिलेगा। अगे जी लिपि का अर्थ गुरमुखी लिपि की प्राचीनता ते अनुकूलता, ये लौंग दे लई तुहानू मिलेगा। अगे है जी मात भाषा की सिक्ख्या के उद्देश महत्व सिद्धांत ते सूत्र, ये भी लौंग दे लई तुहानू इन्हां नोट्स दे विच मिलेगा। अगे आ जाओ जी 21 है जी भाषा सिक्ख्या विच सुन ते बोलचाल दा महत्व, सुन शक्ति दे विकास लई लोड़ींदे अभ्यास, चंगी बोलचाल दे गुण अशुद्ध उचारण दे कारण ते सुधार, ये तुहानू जिहड़ा लौंग दे लई मिलेगा। पढ़ना सिखाउंदियां विधियां, पढ़ना सिखाउंदियां विधियां, पढ़ाई सिक्ख्या दियां किस्मां, सूखम पढ़ाई ते स्थूल पढ़ाई, उच्ची पढ़ाई ते मौन पाठ दा महत्व, ये तुहानू शॉर्ट दे लई मिलेगा जी। अगे है जी ईडी भाग है जी लिखण कला का महत्व, लिखना सिखाउंदियां अवस्थावां, अशुद्ध शब्द जोड़ां दे कारण ते सुधार, ये तुहानू जिहड़ा जी लौंग दे लई मिलेगा। ठीक है, 21 का तुहानू ऊड़ा ते ईडी भाग लौंग दे लई मिलेगा, ऐड़ा तुहानू शॉर्ट दे लई मिलेगा जी। अगे आ जाओ जी 21 है जी मात फस्ट है जी मात भाषा की पाठ पुस्तक महत्व विशेषतावां ते समीख्या। सो मात भाषा की पाठ पुस्तक महत्व विशेषतावां समीख्या, ये तुहानू जिहड़ा जी लौंग दे लई मिलेगा। ठीक है, भाषा पुस्तकाला महत्व व्यवस्था ते पढ़ रुचियां दा जिहड़ा विकास है जी, ये भी तुहानू लौंग दे लई मिलेगा। मात भाषा दा पाठक्रम अर्थ महत्व ते निर्माण दे सिद्धांत, ये तुहानू शॉर्ट दे लई मिलेगा इस इन्हां नोट्स दे विच। सो डिटेल दी जेकर मैं गल करां तां डिटेल तुहानू यूट्यूब दीआं वीडियोज़ दे विचों ही मिलेगी। सो फुल डिटेल जेकर तुसीं लैनी है तां फुल डिटेल तुहानू यूट्यूब दीआं वीडियोज़ दे विच मिलेगी। ठीक है, तो तुहानू पॉइंट जिहड़े इन्हां नोट्स दे विच मिल जाने हैं।
ਸੋ ਇਕਾਈ ਫੋਰਥ ਦੇ ਵਿੱਚ ਤੁਹਾਨੂੰ ਕੀ ਕੁਛ ਮਿਲ ਰਿਹਾ ਜੀ। ਇਕਾਈ ਫੋਰਥ ਦੇ ਵਿੱਚ ਵਰਣਬੋਧ ਹੈ ਜੀ, ਸਵਰ ਵਿਅੰਜਨ ਅਨੁਨਾਸਿਕ ਦੁੱਤ ਅੱਖਰ ਲਗਾ ਮਾਤਰਾ ਅਤੇ ਲਗਾਖਰ, ਠੀਕ ਹੈ। ਐਡ ਹੈ ਜੀ ਸ਼ਬਦ ਬੋਧ, ਸ਼ਬਦਾਂ ਦੇ ਭੇਦ, ਸ਼ਬਦ ਰਚਨਾ, ਵਿਰੋਧੀ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਅਤੇ ਬਹੁ ਅਰਥਕ ਸ਼ਬਦ। ਸੋ ਇੱਥੇ ਇੱਕ ਮਿਸ ਹੋ ਗਿਆ ਜੀ, ਈੜੀ ਭਾਗ ਵੀ ਹੈਗਾ ਜੀ ਆਪਣਾ, ਇੱਥੇ ਈੜੀ ਭਾਗ ਹੈ ਜੀ ਇੱਥੇ ਆਪਣਾ, ਜਿਹਦੇ ਵਿੱਚ ਹੈਗਾ ਜੀ ਵਾਕ ਬੋਧ। ਸੋ ਇਹ ਮਿਸ ਹੋ ਗਿਆ ਥੋੜ੍ਹਾ ਜਿਹਾ, ਚਲੋ ਨੈਕਸਟ ਟਾਈਮ ਠੀਕ ਕਰਾਂਗੇ। ਹੁਣ ਤਾਂ ਮੈਂ ਜਿਹੜੀ ਨੈਕਸਟ ਟਾਈਮ ਆਪਾਂ ਇਹਨੂੰ ਠੀਕ ਕਰ ਦਾਂਗੇ। ਹੁਣ ਤਾਂ ਮੈਂ ਅਪਲੋਡ ਕਰ ਚੁੱਕੀ ਹਾਂ ਨੋਟਸ, ਸੋ ਮੇਰੇ ਵੀ ਧਿਆਨ ਦੇ ਵਿੱਚ ਹੋਣੀ ਆਈ ਹੈ ਚੀਜ਼। ਸੋ ਇਹਦੇ ਵਿੱਚ ਆਪਣਾ ਜਿਹੜਾ ਬਣਦਾ ਜੀ ਇੱਕ ਹੋਰ, ਉਹ ਹੈਗਾ ਜੀ ਵਾਕ ਬੋਧ। ਇੱਥੇ ਨੋਟ ਕਰ ਲਓ ਤੁਸੀਂ, ਈੜੀ ਭਾਗ ਦੇ ਵਿੱਚ ਆਊਗਾ ਜੀ ਤੁਹਾਡਾ, ਈੜੀ ਭਾਗ ਹੈ ਜੀ ਇੱਥੇ, ਨੋਟ ਕਰ ਲਓ ਜੀ ਤੁਸੀਂ, ਲਿਖੋ ਜੀ ਵਾਕ ਬੋਧ। ਵਾਕ ਬੋਧ ਹੈ ਜੀ ਪ੍ਰਕਾਰ ਹੈ, ਵਾਕ ਬੋਧ ਦੇ ਵਿੱਚ ਪ੍ਰਕਾਰ ਹੈ ਜੀ। ਵਾਕ ਵਟਾਂਦਰ ਹੈ, ਵਾਕ ਵਟਾਂਦਰ, ਠੀਕ ਹੈ। ਵਾਕ ਬੋਧ ਦੇ ਵਿੱਚ ਪ੍ਰਕਾਰ, ਵਾਕ ਵਟਾਂਦਰਾ ਅਤੇ ਵਿਸ਼ਰਾਮ ਚਿੰਨ, ਇਹ ਰਹਿ ਗਿਆ ਸੀ, ਇਹਨੂੰ ਨੋਟ ਕਰ ਲਓ, ਠੀਕ ਹੈ। ਵਿਸ਼ਰਾਮ ਚਿੰਨ, ਠੀਕ ਹੈ, ਇਹ ਤੁਹਾਡਾ ਈ ਡੀ ਭਾਗ ਹੈ ਜੀ ਇਕਾਈ ਫੋਰਥ ਦਾ, ਠੀਕ ਹੈ। ਤੁਹਾਨੂੰ ਵਰਨ ਬੋਧ ਵਾਲਾ ਇਹ ਲੌਂਗ ਦੇ ਲਈ ਮਿਲ ਜੂਗਾ, ਅਤੇ ਤੁਹਾਨੂੰ ਵਾਕ ਬੋਧ ਵਾਲਾ ਇਹ ਲੌਂਗ ਦੇ ਲਈ ਮਿਲੂਗਾ, ਅਤੇ ਐੜਾ ਤੁਹਾਨੂੰ ਜਿਹੜਾ ਸ਼ਾਰਟ ਦੇ ਲਈ ਮਿਲੇਗਾ। ਇਹ ਮਿਸ ਹੋ ਗਿਆ, ਮਿਸ ਪ੍ਰਿੰਟ ਮਤਲਬ ਆਇਆ ਨਹੀਂ ਇਹਦੇ ਵਿੱਚ, ਚਲੋ ਕੋਈ ਗੱਲ ਨਹੀਂ। ਸੋ ਇਹ ਵਾਲੇ ਆ ਜੀ, ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਜਿਹੜੀਆਂ ਵੀਡੀਓਜ਼ ਜੀ ਉਹ ਤੁਹਾਨੂੰ ਯੂਟਿਊਬ 'ਤੇ ਅਵੇਲੇਬਲ ਹੈ, ਪਲੇਲਿਸਟ ਆਪਣੀਆਂ ਬਣੀਆਂ ਹੋਈਆਂ, ਉੱਥੋਂ ਤੁਹਾਨੂੰ ਸਮਝ ਲੱਗ ਜਾਣੀ ਹੈ। ਸੋ ਕੀ ਕੁਛ ਤੁਹਾਨੂੰ ਇਹਨਾਂ ਨੋਟਸ ਦੇ ਵਿੱਚ ਮਿਲਣਾ ਜੀ, ਉਹ ਤੁਹਾਨੂੰ ਮੈਂ ਇੱਕ ਝਲਕ ਜ਼ਰੂਰ ਹੁੰਦੀ ਦਿਖਾਵਾਂਗੀ, ਕਿਉਂਕਿ ਤੁਸੀਂ ਬਾਏ ਕਰਨੇ ਆ। ਸੋ ਇਸ ਕਰਕੇ ਜੀ ਆ ਜਾਓ ਜੀ। ਫਸਟ ਹੈ ਜੀ ਭਾਸ਼ਾ ਪਰਿਭਾਸ਼ਾ ਆਧਾਰ ਪ੍ਰਕਿਰਤੀ, ਪੰਜਾਬੀ ਭਾਸ਼ਾ ਦਾ ਨਿਕਾਸ ਅਤੇ ਵਿਕਾਸ ਤੁਹਾਨੂੰ ਮਿਲੇਗਾ, ਅੱਗੇ ਆ ਜਾਓ। ਸੋ ਪੰਜਾਬੀ ਭਾਸ਼ਾ ਦਾ ਨਿਕਾਸ ਅਤੇ ਵਿਕਾਸ ਇਹ ਵਾਲਾ ਆ ਗਿਆ ਸ਼ੋਰਟ। ਅੱਗੇ ਆ ਗਿਆ ਜੀ ਤੁਹਾਡਾ ਲਿਪੀ, ਲਿਪੀ ਦਾ ਅਰਥ ਆ ਗਿਆ ਇਹਦੇ ਵਿੱਚ, ਠੀਕ ਹੈ। ਲਿਪੀ ਦੇ ਅਰਥ ਅਤੇ ਗੁਰਮੁਖੀ ਲਿਪੀ ਦੀ ਪ੍ਰਾਚੀਨਤਾ ਅਤੇ ਅਨੁਕੂਲਤਾ ਵਾਲੇ ਜਿਹੜੇ ਤੁਹਾਡੇ ਹੋਣਗੇ, ਇਹ ਵਾਲਾ ਆਜੂਗਾ ਇਹਦੇ ਵਿੱਚ ਸਾਰਾ। ਗੁਰਮੁਖੀ ਲਿਪੀ ਦੀ ਅਨੁਕੂਲਤਾ ਆ ਗਈ, ਪ੍ਰਾਚੀਨਤਾ ਆ ਗਈ, ਇਹ ਵਾਲੇ ਮਿਲਣਗੇ ਤੁਹਾਨੂੰ ਸਾਰੇ, ਠੀਕ ਹੈ। ਉਦੋਂ ਅੱਗੇ ਆਜੂਗਾ ਤੁਹਾਡਾ, ਹਾਂਜੀ, ਗੁਰਮੁਖੀ ਲਿਪੀ ਦੀ ਦੇਵਨਾਗਰੀ ਲਿਪੀ ਨਾਲ ਤੁਲਨਾ, ਇਹ ਅਨੁਕੂਲਤਾ ਵਾਲੇ ਆ ਗਏ ਤੁਹਾਡੇ ਸਾਰੇ। ਮਤਲਬ ਸਾਰਾ ਦਾ ਸਾਰਾ ਸਿਲੇਬਸ ਹੀ ਕੰਪਲੀਟ ਹੈ ਜੀ। ਮਾਤ ਭਾਸ਼ਾ ਦੀ ਸਿੱਖਿਆ ਦੇ ਉਦੇਸ਼, ਮਹੱਤਵ, ਸਿਧਾਂਤ, ਸੂਤਰ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਅੱਗੇ ਆ ਗਿਆ ਜੀ ਤੁਹਾਡਾ ਇਕਾਈ ਸੈਕਿੰਡ ਹੈ ਜੀ। ਇਕਾਈ ਸੈਕਿੰਡ ਦੇ ਵਿੱਚ ਇਕਾਈ ਸੈਕਿੰਡ ਦਾ ਊੜਾ ਐਡ ਆਈ ਡੀ ਭਾਗ ਹੈ। ਇਹਦੇ ਵਿੱਚ ਭਾਸ਼ਾ ਸਿੱਖਿਆ ਵਿੱਚ ਸੁਣਨ ਅਤੇ ਬੋਲਚਾਲ ਦਾ ਮਹੱਤਵ, ਸੁਣ ਸ਼ਕਤੀ ਦੇ ਵਿਕਾਸ ਲਈ ਲੋੜੀਂਦੇ ਅਭਿਆਸ, ਚੰਗੀ ਬੋਲਚਾਲ ਦੇ ਗੁਣ, ਅਸ਼ੁੱਧ ਉਚਾਰਨ ਦੇ ਕਾਰਨ ਅਤੇ ਸੁਧਾਰ, ਇਹ ਊੜਾ ਭਾਗ ਤੁਹਾਨੂੰ ਮਿਲ ਜੂਗਾ। ਡਿਟੇਲ ਤੁਹਾਨੂੰ ਉੱਥੋਂ ਵੀਡੀਓਜ਼ ਦੇ ਵਿੱਚ ਮਿਲੂਗੀ। ਪੜ੍ਹਨਾ ਸਿਖਾਉਣ ਦੀਆਂ ਵਿਧੀਆਂ ਅਤੇ ਪੜ੍ਹਾਈ ਸਿੱਖਿਆ ਦੀਆਂ ਕਿਸਮਾਂ, ਸੂਖਮ ਪੜ੍ਹਾਈ, ਸਥੂਲ ਪੜ੍ਹਾਈ, ਉੱਚੀ ਪਾਠ ਅਤੇ ਮੌਨ ਪਾਠ ਦਾ ਮਹੱਤਵ, ਇਹ ਤੁਹਾਨੂੰ ਸ਼ੋਰਟ ਦੇ ਲਈ ਮਿਲ ਜੂਗਾ। ਅੱਗੋਂ ਆ ਜਾਓ ਜੀ, ਲਿਖਣ ਕਲਾ ਦਾ ਮਹੱਤਵ, ਲਿਖਣ ਕਲਾ ਦੀਆਂ ਅਵਸਥਾਵਾਂ ਸਟਾਰਟ ਹੋ ਜਾਣਗੀਆਂ ਇੱਥੋਂ, ਠੀਕ ਹੈ, ਤੁਹਾਨੂੰ ਸਾਰੀਆਂ ਅਵਸਥਾਵਾਂ ਮਿਲਣਗੀਆਂ। ਉਸ ਤੋਂ ਅੱਗੇ ਆ ਜਾਓ ਜੀ, ਅਸ਼ੁੱਧ ਸ਼ਬਦ ਜੋੜਾਂ ਦੇ ਕਾਰਨ ਅਤੇ ਸੁਧਾਰ, ਠੀਕ ਹੈ, ਈਡੀ ਭਾਗ ਹੈ। ਉਸ ਤੋਂ ਅੱਗੇ ਆ ਜਾਓ ਜੀ, ਤੁਹਾਡਾ ਯੂਨਿਟ ਥਰਡ ਦਾ ਮਾਤ ਭਾਸ਼ਾ ਦੀ ਪਾਠ ਪੁਸਤਕ, ਭਾਸ਼ਾ ਪੁਸਤਕ ਵਾਲਾ ਮਾਤ ਭਾਸ਼ਾ ਦਾ ਪਾਠਕ੍ਰਮ ਤੁਹਾਨੂੰ ਦਿਸੂਗਾ ਜੀ। ਇਹ ਆ ਗਿਆ ਜੀ ਪਾਠ ਪੁਸਤਕ ਵਾਲਾ, ਠੀਕ ਹੈ। ਅੱਗੇ ਆ ਗਿਆ ਜੀ ਤੁਹਾਡਾ ਭਾਸ਼ਾ ਪੁਸਤਕ ਵਾਲਾ, ਠੀਕ ਹੈ। ਅੱਗੇ ਆ ਜਾਓ ਜੀ ਮਾਤ ਭਾਸ਼ਾ ਦਾ ਪਾਠਕ੍ਰਮ, ਓਕੇ। ਮਤਲਬ ਸਾਰੇ ਦਾ ਸਾਰਾ ਤੁਹਾਡਾ ਜਿਹੜਾ ਸਿਲੇਬਸ ਇਹਦੇ ਵਿੱਚ ਕੰਪਲੀਟ ਹੈ ਜੀ। ਯੂਨਿਟ ਫੋਰਥ ਦਾ ਜੀ ਊੜਾ ਐਡ ਆਈ ਡੀ ਭਾਗ ਹੈ। ਇਹਦੇ 'ਚ ਸਵਰ ਵਿਅੰਜਨ ਆ ਗਏ ਪਹਿਲਾਂ, ਅਨੁਨਾਸਿਕ ਆ ਜਾਣਗੇ, ਦੁੱਤ ਅੱਥਰ, ਲਗਾ ਮਾਤਰਾ, ਲਗਾਖਰ, ਇਹ ਸਾਰੇ ਆ ਇਹਦੇ 'ਚ ਕੰਪਲੀਟ ਹੈ ਜੀ ਤੁਹਾਡੇ, ਠੀਕ ਹੈ। ਆ ਦੇਖੋਗੇ ਤੁਸੀਂ ਲਗਾਖਰ ਸਾਰਾ ਮਤਲਬ ਕੰਪਲੀਟ ਹੈ ਜੀ। ਉਸ ਤੋਂ ਅੱਗੇ ਆ ਜਾਓ ਜੀ, ਮਿਲਣਗੇ ਤੁਹਾਨੂੰ ਸ਼ਬਦ ਬੋਧ, ਸ਼ਬਦਾਂ ਦੇ ਭੇਦ, ਸ਼ਬਦ ਰਚਨਾ, ਵਿਰੋਧੀ ਸ਼ਬਦ, ਬਹੁਤੇ ਸ਼ਬਦ, ਇਥਾਇਕ ਸ਼ਬਦ, ਬਹੁ ਅਰਥਕ ਸ਼ਬਦ, ਇਹ ਐੜਾ ਭਾਗ ਹੈ ਜੀ। ਅੱਗੇ ਆ ਜਾਓ, ਵਾਕ ਬੋਧ ਸਟਾਰਟ ਹੋ ਗਿਆ ਜੀ ਤੁਹਾਡਾ ਇੱਥੋਂ। ਵਾਕ ਬੋਧ ਹੈ ਜੀ ਪ੍ਰਕਾਰ, ਵਾਕ ਵਟਾਂਦਰਾ ਅਤੇ ਵਿਸ਼ਰਾਮ ਚਿੰਨ, ਇਹ ਸਟਾਰਟ ਹੋ ਗਏ ਤੁਹਾਨੂੰ। ਠੀਕ ਹੈ, ਇਹ ਆ ਗਿਆ ਜੀ ਤੁਹਾਡਾ ਵਾਕ ਵਟਾਂਦਰਾ।
ਵਿਸ਼ਰਾਮ ਚਿੰਨ। ਸੋ ਇਹ ਤੁਹਾਡਾ ਕੰਪਲੀਟ ਜਿਹੜਾ ਸਾਰੇ ਦਾ ਸਾਰਾ ਤੁਹਾਡਾ ਜਿਹੜਾ ਸਿਲੇਬਸ ਸੀਗਾ। ਸੋ ਕੋਈ ਵੀ ਨੋਟਸ ਜਿਹੜਾ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ ਆਪਣਾ ਕੋਰਸ ਸਟੱਡੀ ਮਾਈ ਇੰਸਟਾ ਮੋਜੋ 'ਤੇ ਜਾ ਕੇ .com 'ਤੇ ਜਾ ਕੇ ਲਿੰਕ ਦਿੱਤੇ ਹੋਏ ਨੇ। ਸੋ ਯੂਟਿਊਬ ਦੀਆਂ ਫਰੀ ਵੀਡੀਓ ਜਿਹੜੀਆਂ ਡਿਟੇਲ ਦੇ ਵਿੱਚ ਵੀਡੀਓਜ਼ ਆ ਯੂਟਿਊਬ 'ਤੇ ਅਵੈਲੇਬਲ ਨੇ, ਉੱਥੋਂ ਤੁਸੀਂ ਦੇਖ ਸਕਦੇ ਹੋ। ਸੋ ਸਾਰੇ ਦਾ ਸਾਰਾ ਤੁਹਾਡਾ ਜਿਹੜਾ ਸਿਲੇਬਸ ਹੈ ਪੈਂਡਾਗੋਜੀ ਓ ਪੰਜਾਬੀ ਦਾ ਮੈਂ ਕੰਪਲੀਟ ਕਰਵਾਤਾ ਹੈ, ਅਤੇ ਇਹਦਾ ਜਿਹੜਾ ਲਿੰਕ ਹੈ ਜੀ ਡਿਸਕ੍ਰਿਪਸ਼ਨ ਦੇ ਵਿੱਚ ਹੈ ਜੀ। ਲਿੰਕ ਹੈ ਜੀ ਦੀ ਜੇਕਰ ਗੱਲ ਕਰਾਂ ਤਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਜੀ ਬਾਏ ਕਰਨ ਦਾ। ਅਤੇ ਜੇਕਰ ਆਪਣੀ ਜਿਹੜੀ ਤੁਸੀਂ ਜਿਹੜੀ ਮੋਬਾਈਲ ਨੰਬਰ ਅਤੇ ਈਮੇਲ ਹੈ ਨਾ ਉਹ ਸਹੀ ਫਿੱਲ ਕਰੋ ਅਤੇ ਉੱਥੋਂ ਸਹੀ ਡਾਊਨਲੋਡ ਤੁਸੀਂ ਕਰ ਪਾਓਗੇ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਜੀ, ਧਿਆਨ ਦੇ ਨਾਲ ਜਿਹੜਾ ਬਾਏ ਆ ਉਹ ਤੁਸੀਂ ਕਰੋ। ਅਤੇ ਪਲੇਲਿਸਟ ਦੇ ਵਿੱਚ ਮੈਂ ਇਸੇ ਵੀਡੀਓ ਨੂੰ ਵੀ ਐਡ ਕਰ ਦੇਵਾਂਗੀ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਉ, ਸ਼ੇਅਰ ਕਰ ਦਿਉ, ਕਮੈਂਟ ਕਰ ਦਿਉ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਥੈਂਕਸ ਫੋਰ ਵਾਚਿੰਗ।